So students, in this session we are going to discuss the topic gametogenesis, right? Students, in our last video we have already discussed male and female reproductive system in various parts related to that, okay? So in this video, let's discuss what is gametogenesis, right? Gameto means gametes, male gamete, sperm, female gamete, egg. Genesis means formation. So it is the process by which male and female gametes, that is sperm and ovums, are formed, right? जिस process ਦੇ ਨਾਲ male ਤੇ female ਦੇ gametes ਬਣਦੇ ਨੇ, male gamete male ਦੀ body 'ਚ in the testes, female gamete egg female ਦੀ body in the ovaries. So ਉਸ process ਨੂੰ gametogenesis ਕਹਿੰਦੇ ਆ. ਜੇ ਅਸੀਂ specifically gametogenesis term sperms ਲਈ use ਕਰੀਏ ਤਾਂ spermatogenesis, ਤਾਂ ova ਲਈ use ਕਰੀਏ ਤਾਂ oogenesis. Means formation of sperm is called as spermatogenesis, formation of ova or egg is called as oogenesis, right? ਹੁਣ ਅਸੀਂ spermatogenesis ਦੇ process ਨੂੰ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ, right? ਸੋ ਸਟੂਡੈਂਟਸ, sperm ਬਣਨ ਦੇ process ਨੂੰ spermatogenesis ਕਹਿੰਦੇ ਆ. ਸਭ ਤੋਂ ਪਹਿਲਾਂ ਅਸੀਂ ਇਹ ਦੇਖਣਾ ਹੈ ਕਿ spermatogenesis, where does spermatogenesis occurs? ਸੋ ਬੱਚੋ, ਅਸੀਂ ਲਾਸਟ ਵਿੱਚ ਜਿਹੜਾ ਪ੍ਰੋਸੈਸ ਸਟੱਡੀ ਜਿਹੜੇ ਅਸੀਂ ਔਰਗਨ ਸਟੱਡੀ ਕੀਤੇ ਨੇ ਲਾਸਟ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਮੇਲ ਰੀਪਰੋਡਕਟਿਵ ਸਿਸਟਮ ਦੇ. ਸੋ ਮੇਲ ਰੀਪਰੋਡਕਟਿਵ ਸਿਸਟਮ ਦਾ ਅਸੀਂ ਇੱਕ ਔਰਗਨ ਪੜ੍ਹਿਆ ਸੀ ਟੈਸਟੀਜ਼, ਰਾਈਟ? ਸੋ ਟੈਸਟੀਜ਼ ਦੇ ਵਿੱਚ ਅਸੀਂ ਪੜ੍ਹਿਆ ਸੀ ਸੈਮੀਨੀਫੈਰਸ ਟਿਬਿਊਲਸ ਹੁੰਦੀਆਂ. ਸੋ ਉਹਨਾਂ ਸੈਮੀਨੀਫੈਰਸ ਟਿਬਿਊਲਸ ਦੇ ਵਿੱਚ ਸਾਡੇ ਕੋਲ ਗੈਮੀਟ ਫਾਰਮੇਸ਼ਨ ਹੁੰਦੀ ਹੈ, ਦੈਟ ਮੀਨਸ ਸਪਰਮ ਫਾਰਮੇਸ਼ਨ ਹੁੰਦੀ ਹੈ. ਸੋ ਸੈਮੀਨੀਫੈਰਸ ਟਿਬਿਊਲ ਜਿਹੜੀ ਹੈ, ਆਪਾਂ ਉਹਦਾ ਜੇ ਸਟਰਕਚਰ ਮਾਈਂਡ ਵਿੱਚ ਦੁਬਾਰਾ ਲੈ ਕੇ ਆਈਏ ਤਾਂ ਸੈਮੀਨੀਫੈਰਸ ਟਿਬਿਊਲਸ ਦੇ ਸਟਰਕਚਰ ਦੇ ਵਿੱਚ ਉਹਦੀ ਬਾਹਰਲੀ ਇੱਕ ਕਵਰਿੰਗ ਹੁੰਦੀ ਹੈ ਜਰਮੀਨਲ ਐਪੀਥੀਲੀਅਮ. ਜਰਮੀਨਲ ਐਪੀਥੀਲੀਅਮ ਦੇ ਵਿੱਚ ਇੱਕ ਸੈੱਲ ਹੁੰਦੇ ਨੇ ਜਿਨ੍ਹਾਂ ਨੂੰ ਜਰਮ ਸੈੱਲ ਕਹਿੰਦੇ ਨੇ, ਪ੍ਰਾਇਮਰੀ ਜਰਮ ਸੈੱਲ, ਪ੍ਰਾਇਮੋਡੀਅਲ ਜਰਮ ਸੈੱਲ, ਅਤੇ ਉਹਨਾਂ ਦੇ ਨਾਲ ਲੰਬੇ ਲੰਬੇ ਕੁਝ ਸੋਮੈਟਿਕ ਸੈੱਲ ਜਿਨ੍ਹਾਂ ਨੂੰ ਸਰਟੋਲੀ ਸੈੱਲ ਕਹਿੰਦੇ ਨੇ. ਬੇਟਾ, ਜਰਮ ਸੈੱਲਸ ਆਰ ਰਿਲੇਟਡ ਟੂ ਸੈਕਸ ਸੈੱਲ ਅਤੇ ਸੋਮੈਟਿਕ ਸੈੱਲ ਮੀਨਸ ਨੋਰਮਲ ਬੋਡੀ ਸੈੱਲਸ, ਠੀਕ ਹੈ? ਹੁਣ ਅਸੀਂ ਕੀ ਪੜ੍ਹਿਆ ਕਿ ਜਿਹੜੇ ਸੈਮੀਨੀਫੈਰਸ ਟਿਬਿਊਲ ਪ੍ਰੈਜ਼ੈਂਟ ਨੇ ਟੈਸਟੀਜ਼ ਦੇ ਵਿੱਚ, ਉਹਦੇ ਵਿੱਚ ਦੋ ਤਰ੍ਹਾਂ ਦੇ ਸੈੱਲ ਨੇ ਉਹਦੀ ਜਰਮੀਨਲ ਐਪੀਥੀਲੀਅਮ 'ਚ. ਇੱਕ ਤਾਂ ਜਰਮ ਸੈੱਲ, ਇੱਕ ਸੋਮੈਟਿਕ ਸੈੱਲ ਸਰਟੋਲੀ ਸੈੱਲ. ਜਰਮ ਸੈੱਲ ਤੋਂ ਅੱਗੇ ਸਪਰਮਸ ਬਣਨਗੇ ਅਤੇ ਸਰਟੋਲੀ ਸੈੱਲ ਔਰ ਨਰ ਸੈੱਲ ਜਿਹੜੇ ਉਹਨੂੰ ਨਰਿਸ਼ਮੈਂਟ ਪ੍ਰੋਵਾਈਡ ਕਰਨਗੇ, ਰਾਈਟ? ਸੋ ਅਸੀਂ ਇਹਦੇ ਵਿੱਚ ਜਦੋਂ ਅਸੀਂ ਪੜ੍ਹਾਂਗੇ ਕਿ ਸਪਰਮਸ ਕਿੱਥੇ ਬਣਦੇ ਨੇ, ਉਹ ਕਿਵੇਂ ਬਣਦੇ ਨੇ. ਸੋ ਉਹ ਜਿਹੜਾ ਪ੍ਰੋਸੈਸ ਹੈ ਸਪਰਮੈਟੋਜੈਨੇਸਿਸ ਦਾ, ਉਹਦੇ ਵਿੱਚ ਅਸੀਂ ਦੋ ਚੀਜ਼ਾਂ ਪੜ੍ਹਨੀਆਂ. ਇੱਕ ਸਪਰਮੈਟਿਡ ਕਿਵੇਂ ਬਣਦੇ ਆ, ਐਂਡ ਬਾਅਦ 'ਚੋਂ ਸਪਰਮੈਟੋਜ਼ੋਆ ਜਾਂ ਅਸੀਂ ਇਹਨੂੰ ਕਹਿ ਸਕਦੇ ਹਾਂ ਸਪਰਮਸ ਕਿਵੇਂ ਬਣਦੇ ਨੇ. ਦੋ ਸਟੈਪ ਪ੍ਰੋਸੈਸ ਦੇ ਵਿੱਚ ਅਸੀਂ ਜਿਹੜੀ ਹੈ ਸਪਰਮ ਫਾਰਮੇਸ਼ਨ ਬਣਾਵਾਂਗੇ, ਸਟੱਡੀ ਕਰਾਂਗੇ, ਰਾਈਟ? ਸੋ ਸਪਰਮੈਟੋਜੈਨੇਸਿਸ ਇਨਕਲੂਡਸ two steps. First formation of spermatid and second formation of spermatozoa. तो ਅਸੀਂ spermatids ਪੜਾਂਗੇ ਕਿੱਦਾਂ ਬਣਦੇ ਨੇ. ਸੋ ਅਸੀਂ ਪੂਰੀ spermatogenesis ਨੂੰ ਤਿੰਨ ਫੇਜ਼ਸ ਵਿੱਚ ਬੱਚੋਂ ਵੰਡਾਂਗੇ: ਮਲਟੀਪਲੀਕੇਸ਼ਨ ਫੇਜ਼, ਗਰੋਥ ਫੇਜ਼ ਅਤੇ ਮੈਚੂਰੇਸ਼ਨ ਫੇਜ਼, ਠੀਕ ਹੈ? ਅਤੇ ਤੁਸੀਂ ਦੇਖੋਗੇ ਮਲਟੀਪਲੀਕੇਸ਼ਨ ਫੇਜ਼ ਅਤੇ ਗਰੋਥ ਫੇਜ਼, ਇਹ ਅਸੀਂ ਜਦੋਂ ਗਰੋਥ ਫੇਜ਼ ਅਤੇ ਐਂਡ 'ਚ ਅਸੀਂ ਜਦੋਂ ਮੈਚੂਰੇਸ਼ਨ ਫੇਜ਼ ਪੜ੍ਹ ਹਟਾਂਗੇ, ਤਿੰਨੋਂ ਫੇਜ਼ਸ ਹੋ ਗਏ ਨਾ, ਤਾਂ ਸਪਰਮੈਟਿਡ ਬਣਨਗੇ. ਅਤੇ ਲਾਸਟ ਵਿੱਚ ਇੱਕ ਸਿੰਗਲ ਸਟੈਪ 'ਚ ਸਪਰਮੈਟਿਡ ਤੋਂ ਸਪਰਮੈਟੋਜ਼ੋਆ ਬਣੇਗਾ, ਸਪਰਮੈਟਿਡਸ ਤੋਂ ਸਪਰਮੈਟੋਜ਼ੋਆ ਬਣੇਗਾ. ਉਹ ਲਾਸਟ ਸਟੈਪ ਚੱਲਾਂਗੇ. ਮੇਨਲੀ ਅਸੀਂ ਹੁਣ ਡਿਸਕਸ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਫਾਰਮੇਸ਼ਨ ਆਫ ਸਪਰਮੈਟਿਡਸ. ਇਹ ਸਪਰਮਸ ਨਹੀਂ ਹੈ, ਸਪਰਮਸ ਸਪਰਮੈਟਿਡ ਤੋਂ ਬਣਨਗੇ. ਸੋ ਸਟਾਰਟ ਕਰਦੇ ਹਾਂ ਵਿਦ ਦ ਫਾਰਮੇਸ਼ਨ ਆਫ ਸਪਰਮੈਟਿਡਸ. ਪਹਿਲਾ ਫੇਜ਼ ਕਿਹੜਾ ਆ ਗਿਆ? ਮਲਟੀਪਲੀਕੇਸ਼ਨ ਫੇਜ਼. ਹੁਣੇ ਸਟੂਡੈਂਟਸ ਆਪਾਂ ਪੜ੍ਹਿਆ ਕਿ ਜਰਮੀਨਲ ਐਪੀਥੀਲੀਅਮ ਆਫ what? Seminiferous tubules contains these cells, right? Primordial germ cells or primary germ cell. ਬੱਚੋ ਇਹਨਾਂ ਦੀ ਹੁੰਦੀ ਹੈ ਮਾਈਟੋਸਿਸ, ਮਾਈਟੋਟਿਕ ਡਿਵੀਜ਼ਨ, and they give rise to number of spermatogonias. ਜਰਮ ਸੈੱਲ ਤੋਂ ਕੀ ਬਣ ਗਏ? ਸਪਰਮੈਟੋਗੋਨੀਆ. ਸਟੂਡੈਂਟ, ਸਪਰਮੈਟੋਗੋਨੀਆ ਦੋ ਟਾਈਪਸ ਦੇ ਹੁੰਦੇ ਨੇ, ਟਾਈਪ ਏ ਅਤੇ ਟਾਈਪ ਬੀ. ਟਾਈਪ ਏ ਇੱਕ ਤਰ੍ਹਾਂ ਦੇ ਸਟੈਮ ਸੈੱਲ ਦੀ ਤਰ੍ਹਾਂ ਕੰਮ ਕਰਦੇ ਨੇ, ਮੀਨਸ ਉਹ ਹੋਰ ਡਿਵਾਈਡ ਕਰਕੇ ਆਪਣੇ ਵਰਗੇ ਹੋਰ ਸਪਰਮੈਟੋਗੋਨੀਆ ਬਣਾਉਣਗੇ. ਵੇਅਰਐਜ਼ ਜਿਹੜੇ ਟਾਈਪ 2 ਨੇ, ਇਹ ਸਪਰਮ ਬਣਾਉਣ 'ਚ ਹੈਲਪ ਕਰੋਗੇ. ਦੈਟ ਇਜ਼ ਵਾਈ ਅਸੀਂ ਕੀ ਮੈਂਸ਼ਨ ਕੀਤਾ? ਪ੍ਰੀਕਰਸਰਸ ਆਫ ਸਪਰਮ ਤੋਂ ਪਹਿਲਾਂ ਵਾਲੇ ਸਟਰਕਚਰਸ, ਇਹਦੇ ਤੋਂ ਫਿਰ ਸਪਰਮ ਬਣਨਗੇ. ਮੈਂ ਰਿਪੀਟ ਕਰ ਦਿੰਦੀ ਹਾਂ: ਮਲਟੀਪਲੀਕੇਸ਼ਨ ਫੇਜ਼,
ਚ ਕੀ ਹੈ ਪ੍ਰਾਈਮੋਡੀਅਲ ਜਰਮ ਸੈਲ ਜਿਹੜੇ ਕਿਹਦੇ ਸੈਲਸ ਨੇ ਸੈਮੀਨੀਫੈਰਸ ਟਿਬਿਊਲਸ ਦੀ ਜਿਹੜੀ ਵਾਲ ਹੈ ਜਰਮੀਨਲ ਐਪੀਥੀਲੀਅਮ ਉਹਦੇ ਸੈਲ ਨੇ ਪ੍ਰਾਈਮੋਡੀਅਲ ਜਰਮ ਸੈਲ ਦੇ ਅੰਡਰਗੋ ਮਾਈਟੋਸਿਸ and form spermatogonias. Spermatogonias are of two types, type A and type B. Type A ਇੱਕ ਤਰ੍ਹਾਂ ਦੇ stem cell ਦੀ ਤਰ੍ਹਾਂ ਕੰਮ ਕਰਦੇ ਨੇ and they form more spermatogonias. Type 2 they act as precursor of sperm. ਇਹਦੇ ਤੋਂ ਫਿਰ further sperm ਬਣਨਗੇ. Okay, coming to next step. Next step ਸਾਡੇ ਕੋਲ ਕੀ ਹੈ students? ਗਰੋਥ ਫੇਜ਼। ਹੁਣੇ ਜਿਹੜੇ ਆਪਾਂ ਟਾਈਪ 2 ਸਪਰਮੈਟੋ ਜਾਂ ਟਾਈਪ B ਸਪਰਮੈਟੋਗੋਨੀਆਸ ਪੜ੍ਹੇ ਉਹਨਾਂ ਦੀ ਹੁੰਦੀ ਹੈ ਬੱਚੋ ਗਰੋਥ। ਗਰੋਥ ਮੀਨਸ ਦੇ ਟੇਕ ਨਰਿਸ਼ਮੈਂਟ ਐਂਡ ਗਰੋਜ਼ ਰਾਈਟ, ਮਤਲਬ ਉਹਨਾਂ ਦੀ ਡਿਵੈਲਪਮੈਂਟ ਐਂਡ ਗਰੋਥ ਹੁੰਦੀ ਹੈ। ਨਰਿਸ਼ਮੈਂਟ ਕਿੱਥੋਂ ਲੈਂਦੇ ਨੇ? ਜਿਹੜੇ ਸਰਟੋਲੀ ਸੈੱਲ ਆਪਾਂ ਪੜ੍ਹੇ, ਦੂਜੀ ਤਰ੍ਹਾਂ ਦੇ ਸੈੱਲ, ਦੋ ਤਰ੍ਹਾਂ ਦੇ ਸੈੱਲ ਪੜ੍ਹੇ ਸੀ ਨਾ, ਪ੍ਰਾਇਮਰੀ ਸੈੱਲ ਤੇ ਸੋਮੈਟਿਕ ਸੈੱਲ, ਪ੍ਰਾਇਮਰੀ ਜਰਮ ਸੈੱਲ ਤੇ ਸੋਮੈਟਿਕ ਸੈੱਲ, ਇਹ ਦੂਸਰੇ ਤਰ੍ਹਾਂ ਦੇ ਸੈੱਲ ਨੇ। ਸੋਮੈਟਿਕ ਸੈੱਲ, ਨਰਸ ਸੈੱਲ, ਸਰਟੋਲੀ ਸੈੱਲ, ਉਹਨਾਂ ਤੋਂ ਨਰਿਸ਼ਮੈਂਟ ਲੈ ਕੇ ਸਪਰਮੈਟੋਗੋਨੀਆਸ ਡਿਵੈਲਪ ਕਰਦੇ ਨੇ ਐਂਡ ਦੇ ਫਾਰਮ ਪ੍ਰਾਇਮਰੀ ਸਪਰਮੈਟੋਸਾਈਟਸ ਐਂਡ ਦੇ ਫਾਰਮ ਪ੍ਰਾਇਮਰੀ ਸਪਰਮੈਟੋਸਾਈਟ। ਓਕੇ, ਇਹ ਹੋ ਗਿਆ ਬੱਚੋ ਗਰੋਥ ਫੇਜ਼। ਗਰੋਥ ਹੀ ਹੋਈ ਹੈ, ਸਪਰਮੈਟੋਗੋਨੀਅਮ ਤੋਂ ਕੀ ਬਣਿਆ? ਪ੍ਰਾਇਮਰੀ ਸਪਰਮੈਟੋਸਾਈਟਸ। ਸੋ ਦੇ ਗਰੋ ਐਂਡ ਦਿਸ ਫੇਜ਼ ਇਜ਼ ਕਾਲਡ ਐਸ ਗਰੋਥ ਫੇਜ਼। ਓਕੇ, ਨੈਕਸਟ ਚੱਲਦੇ ਹਾਂ ਬੱਚੋ ਮੈਚੂਰੇਸ਼ਨ ਫੇਜ਼। ਪ੍ਰਾਇਮਰੀ ਸਪਰਮੈਟੋਸਾਈਟ ਦੀਆਂ ਟੂ ਸਕਸੈਸਿਵ ਮੀਨਸ ਵਨ ਆਫਟਰ ਦ ਅਦਰ ਸਕਸੈਸਿਵ ਮੈਚੂਰੇਸ਼ਨ ਡਿਵੀਜ਼ਨਸ ਹੋਣੀਆਂ ਨੇ। ਪਹਿਲਾਂ ਇੱਕ ਹੋਏਗੀ ਫਿਰ ਦੂਜੀ ਹੋਏਗੀ। ਸੋ ਜਿਹੜੀ ਪ੍ਰਾਇਮਰੀ ਸਪਰਮੈਟੋਸਾਈਟ ਹੈ ਉਹਦੀ ਜਦੋਂ ਫਸਟ ਮੈਚੂਰੇਸ਼ਨ ਡਿਵੀਜ਼ਨ ਹੋਏਗੀ ਉਹਦੇ ਤੋਂ ਦੋ ਹੈਪਲੋਇਡ ਮੀਨਸ ਸਿੰਗਲ ਸੈੱਟ ਆਫ ਕ੍ਰੋਮੋਸੋਮ ਸੈਕੰਡਰੀ ਸਪਰਮੈਟੋਸਾਈਟਸ ਬਣਨਗੇ। ਇੱਕ ਪ੍ਰਾਇਮਰੀ ਸਪਰਮੈਟੋਸਾਈਟ ਤੋਂ ਦੋ ਸੈਕੰਡਰੀ ਸਪਰਮੈਟੋਸਾਈਟ ਬਣ ਗਏ। ਕਿਹਦੇ ਤੋਂ ਬਾਅਦ? ਫਸਟ ਮੈਚੂਰੇਸ਼ਨ ਡਿਵੀਜ਼ਨ ਜਿਹੜੀ ਰਿਡਕਸ਼ਨਲ ਹੈ। ਬੱਚੇ ਇੱਥੇ ਮੈਂ ਲਿਖਿਆ ਰਿਡਕਸ਼ਨਲ ਡਿਵੀਜ਼ਨ। ਵਾਈ? ਬਿਕੋਜ਼ ਜਦੋਂ ਦੋ ਸੈੱਟ ਆਫ ਕ੍ਰੋਮੋਸੋਮ ਤੋਂ ਸਿੰਗਲ ਸੈੱਟ ਆਫ ਕ੍ਰੋਮੋਸੋਮ ਰਹਿ ਜਾਵੇ ਅਸੀਂ ਉਹਨੂੰ ਰਿਡਕਸ਼ਨਲ ਡਿਵੀਜ਼ਨ ਕਹਿੰਦੇ, ਹਾਫ ਦਾ ਨੰਬਰ ਆਫ ਕ੍ਰੋਮੋਸੋਮ ਰਾਈਟ। ਉਸ ਤੋਂ ਬਾਅਦ ਸਟੂਡੈਂਟ ਸਾਡੇ ਕੋਲ ਕੀ ਹੁੰਦਾ? ਟੂ ਹੈਪਲੋਇਡ ਸੈਕੰਡਰੀ ਸਪਰਮੈਟੋਸਾਈਟਸ ਦੀ ਸੈਕਿੰਡ ਮੈਚੂਰੇਸ਼ਨ ਡਿਵੀਜ਼ਨ ਹੋਊਗੀ। ਤੁਸੀਂ ਚਾਹੇ ਇੱਥੇ ਮੈਂਸ਼ਨ ਕਰ ਸਕਦੇ ਹੋ ਸੈਕਿੰਡ ਮੈਚੂਰੇਸ਼ਨ ਡਿਵੀਜ਼ਨ। ਜਦੋਂ ਸੈਕੰਡਰੀ ਸਪਰਮੈਟੋਸਾਈਟ ਦੀ ਸੈਕਿੰਡ ਮੈਚੂਰੇਸ਼ਨ ਡਿਵੀਜ਼ਨ ਹੋਏਗੀ ਇਟ ਗਿਵ ਰਾਈਜ਼ ਟੂ 4 ਹੈਪਲੋਇਡ ਡਾਟਰ ਸੈਲਸ। 4 ਨਵੇਂ ਹੈਪਲੋਇਡ ਸਿੰਗਲ ਸੈੱਟ ਆਫ ਕ੍ਰੋਮੋਸੋਮ ਵਾਲੇ ਡਾਟਰ ਸੈੱਲ ਬਣਨਗੇ ਵਿਚ ਆਰ ਕਾਲਡ ਐਸ ਸਪਰਮੈਟਿਡਸ। ਸੋ 3 ਫੇਜ਼ਿਸ ਹੋ ਗਏ, ਗਰੋਥ ਫੇਜ਼, ਮਲਟੀਪਲੀਕੇਸ਼ਨ ਫੇਜ਼, ਗਰੋਥ ਫੇਜ਼ ਐਂਡ ਮੈਚੂਰੇਸ਼ਨ ਫੇਜ਼। ਤਾਂ ਐਟ ਦ ਐਂਡ ਕੀ ਬਣ ਗਿਆ? ਸਪਰਮੈਟਿਡ। ਸ਼ੁਰੂ ਅਸੀਂ ਕਿੱਥੋਂ ਹੋਏ ਸੀ? ਜਿਹੜੀ ਆਪਣੀ ਸੈਮੀਨੀਫੈਰਸ ਟਿਬਿਊਲ ਹੈ ਉਹਦੀ ਜਰਮੀਨਲ ਐਪੀਥੀਲੀਅਮ ਦੇ ਪ੍ਰਾਇਮੋਡੀਅਲ ਜਰਮ ਸੈੱਲ ਜਾਂ ਪ੍ਰਾਇਮਰੀ ਜਰਮ ਸੈੱਲ ਤੋਂ ਸ਼ੁਰੂ ਹੋਏ ਸੀ, ਬਣ ਗਿਆ ਜੀ ਸਪਰਮੈਟਿਡ। ਹੁਣ ਇੱਕ ਲਾਸਟ ਸਟੈਪ ਰਹਿ ਗਿਆ ਜਿਹਦੇ ਵਿੱਚ ਸਪਰਮੈਟਿਡ ਤੋਂ ਕੀ ਬਣੇਗਾ? ਸਪਰਮੈਟੋਜ਼ੋਆ ਮੀਨਸ ਸਪਰਮ ਐਂਡ ਦਿਸ ਪ੍ਰੋਸੈਸ ਇਜ਼ ਕਾਲਡ ਐਸ ਸਪਰਮੀਓਜੈਨੇਸਿਸ। ਮੀਨਸ ਸਪਰਮੈਟਿਡ ਤੋਂ ਸਪਰਮੈਟੋਜ਼ੋਆ ਬਣਨ ਦੇ ਪ੍ਰੋਸੈਸ ਨੂੰ ਸਪਰਮੀਓਜੈਨੇਸਿਸ ਕਹਿੰਦੇ ਹਨ। ਰੀਡ ਕਰ ਲੈਂਦੇ ਹਾਂ। ਟ੍ਰਾਂਸਫੋਰਮੇਸ਼ਨ ਆਫ ਸਪਰਮੈਟਿਡ ਇਨਟੂ ਸਪਰਮੈਟੋਜ਼ੋਆ ਇਜ਼ ਕਾਲਡ ਐਸ ਸਪਰਮੀਓਜੈਨੇਸਿਸ ਐਂਡ ਲੇਟਰ ਔਨ ਅਸੀਂ ਸਪਰਮੈਟੋਜ਼ੋਆ ਨੂੰ ਹੀ ਕੀ ਬੋਲਦੇ ਹਾਂ? ਸਪਰਮਸ। ਹੁਣ ਸਾਨੂੰ ਕੀ ਪਤਾ ਲੱਗਿਆ ਕਿ ਇੱਕ ਸਪਰਮੈਟੋਗੋਨੀਅਮ ਤੋਂ, ਆ ਦੇਖੋ ਅਸੀਂ ਇੱਥੇ ਇੱਕ ਸਪਰਮੈਟੋਗੋਨੀਅਮ ਚਲਾਇਆ ਸੀ ਨਾ, ਦੇਖੋ ਇੱਥੇ ਚਲਾਇਆ ਸੀ ਟਾਈਪ B ਸਪਰਮੈਟੋਗੋਨੀਅਮ। ਇੱਕ ਸਪਰਮੈਟੋਗੋਨੀਅਮ ਤੋਂ ਐਟ ਦ ਐਂਡ 4 ਹੈਪਲੋਇਡ ਡਾਟਰ ਸੈਲਸ 4 ਹੈਪਲੋਇਡ ਸਪਰਮਸ ਬਣਦੇ ਨੇ। ਇੱਥੇ ਵੀ 4 ਹੈਪਲੋਇਡ ਡਾਟਰ ਸੈੱਲ ਬਣੇ ਸੀ ਰਾਈਟ, ਸਪਰਮੈਟਿਡ। ਤੇ 4 ਸਪਰਮੈਟਿਡ ਤੋਂ 4 ਹੀ ਅੱਗੇ ਕੀ ਬਣ ਜੂਗੇ? ਸਪਰਮੈਟੋਜ਼ੋਆ ਜਾਂ ਸਪਰਮਸ। ਅਸੀਂ ਜੇ ਸ਼ੁਰੂ ਤੋਂ ਬੋਲੀਏ ਤਾਂ ਇੱਕ ਸਪਰਮੈਟੋਗੋਨੀਅਮ ਤੋਂ 4 ਸਪਰਮਸ ਬਣਦੇ ਨੇ। ਸੋ ਦਿਸ ਪ੍ਰੋਸੈਸ ਇਜ਼ ਕਾਲਡ ਐਸ ਸਪਰਮੀਓਜੈਨੇਸਿਸ। ਵਾਟ ਇਜ਼ ਸਪਰਮੀਓਜੈਨੇਸਿਸ? ਸਪਰਮੈਟਿਡ ਤੋਂ ਸਪਰਮੈਟੋਜ਼ੋਆ ਮੀਨਸ ਸਪਰਮ ਬਣਨਾ ਰਾਈਟ। ਇੱਕ ਡੈਫੀਨੇਸ਼ਨ ਨੀਚੇ ਮੈਂ ਹੋਰ ਲਿਖਤੀ, ਸਪਰਮੀਏਸ਼ਨ ਰਿਲੀਜ਼ ਆਫ ਸਪਰਮ। ਜਦੋਂ ਸਪਰਮ ਬਣ ਗਏ ਉਹਨਾਂ ਨੇ ਸੈਮੀਨੀਫੈਰਸ ਟਿਬਿਊਲ ਤੋਂ ਰਿਲੀਜ਼ ਹੋਣਾ, ਪ੍ਰੋਸੈਸ ਇਜ਼ ਕਾਲਡ ਐਸ ਸਪਰਮੀਏਸ਼ਨ। ਕਲੀਅਰ ਹੋ ਗਿਆ? ਮੀਨਸ ਅਸੀਂ ਸ਼ੁਰੂ ਹੋਏ ਪ੍ਰਾਇਮੋਡੀਅਲ ਜਰਮ ਸੈੱਲ ਆਫ ਸੈਮੀਨੀਫੈਰਸ ਟਿਬਿਊਲ ਤੋਂ। 2 ਸਟੈਪ 'ਚ ਮੇਨ ਹੈਗਾ ਫਾਰਮੇਸ਼ਨ ਆਫ ਸਪਰਮੈਟਿਡ ਤੇ ਫਾਰਮੇਸ਼ਨ ਆਫ ਸਪਰਮੈਟੋਜ਼ੋਆ। ਫਾਰਮੇਸ਼ਨ ਆਫ ਸਪਰਮੈਟਿਡ ਦੇ ਅੱਗੇ ਅਸੀਂ 3 ਸਟੈਪ ਪੜ੍ਹੇ, ਮਲਟੀਪਲੀਕੇਸ਼ਨ ਫੇਜ਼, ਗਰੋਥ ਫੇਜ਼ ਤੇ ਮੈਚੂਰੇਸ਼ਨ ਫੇਜ਼। ਤਾਂ ਲੇਟਰ ਔਨ ਜਦੋਂ ਸਪਰਮੈਟਿਡ ਬਣ ਗਏ ਅਸੀਂ ਉੱਤੋਂ ਕੀ ਬਣਾ ਲਿਆ? ਸਪਰਮੈਟੋਜ਼ੋਆ। ਸੋ ਇਹ ਸੀ ਸਟੂਡੈਂਟਸ ਹਾਊ ਡਜ਼ ਸਪਰਮ ਫਾਰਮੇਸ਼ਨ ਟੇਕਸ ਪਲੇਸ, ਮੀਨਸ ਸਪਰਮੈਟੋਜੈਨੇਸਿਸ ਰਾਈਟ। ਇਹ ਸੀ ਸਟੂਡੈਂਟਸ ਮੇਲਸ ਦੀ ਗੱਲ।
कि मेल्स दे विच किवें स्पर्म्स बनते हैं। सो हुण असीं डिस्कस करांगे कि फीमेल्स दे विच किवें ओवा या एग बनता है। असीं उस प्रोसैस नूं oogenesis कहने हैं, राइट। सो वॉट इज़ oogenesis? प्रोसैस ऑफ फॉर्मेशन ऑफ अ फीमेल गैमीट, दैट इज़ ओवम और एग इज़ कॉल्ड एज oogenesis। कित्थे हुंदी है स्टूडेंट्स oogenesis? इट अकर्स इन द ओवरीज। कित्थे हुंदी है? ओवरीज दे विच। सो लैट्स बिगिन। सो स्टूडेंट्स ਆਪਾਂ ਜਿਹੜਾ ਹੁਣੇ ਸਪਰਮੈਟੋਜੈਨੇਸਿस ਪੜ੍ਹੀ ਉਹਦੇ ਕਿੰਨੇ ਸਟੈਪ ਸੀਗੇ ਮੇਨਲੀ? ਮਲਟੀਪਲੀਕੇਸ਼ਨ ਫੇਜ਼, ਗਰੋਥ ਫੇਜ਼, ਮੈਚੂਰੇਸ਼ਨ ਫੇਜ਼। ਸਿਮਿਲਰਲੀ ਇਨ oogenesis ਵੀ ਹੈਵ 3 phases, ਮਲਟੀਪਲੀਕੇਸ਼ਨ ਫੇਜ਼, ਗਰੋਥ ਫੇਜ਼ ਐਂਡ ਮੈਚੂਰੇਸ਼ਨ ਫੇਜ਼। ਅਸੀਂ ਉੱਥੋਂ ਸਟਾਰਟ ਕਿੱਥੋਂ ਕੀਤਾ ਸੀ? ਟੈਸਟੀਜ਼, ਉਹਦੇ ਅੰਦਰ ਸੈਮੀਨੀਫੈਰਸ ਟਿਬਿਊਲਸ, ਸੈਮੀਨੀਫੈਰਸ ਟਿਬਿਊਲ ਦੀ ਵਾਲ ਜਰਮੀਨਲ ਐਪੀਥੀਲੀਅਮ, ਜਰਮੀਨਲ ਐਪੀਥੀਲੀਅਮ ਦੇ ਸੈੱਲ दैट इज़ प्राइमरी जर्म सैल्स, राइट। ਇੱਥੇ ਦੇਖਦੇ ਹਾਂ, ਇੱਥੇ ਅਸੀਂ ਓਵਰੀ ਦੀ ਗੱਲ ਕਰਾਂਗੇ। ਓਵਰੀ ਦੀ ਵੀ ਇੱਕ ਸੈਲਸ ਨੇ ਜਰਮੀਨਲ ਐਪੀਥੀਲੀਅਮ ਟਿਸ਼ੂ ਦੇ, ਇੱਥੇ ਵੀ ਉਹਨੂੰ ਜਰਮੀਨਲ ਐਪੀਥੀਲੀਅਮ ਕਹਿੰਦੇ ਆ। ਸੋ ਜਰਮੀਨਲ ਐਪੀਥੀਲੀਅਮ ਟਿਸ਼ੂ ਜਿਹੜੇ ਓਵਰੀ ਦੇ ਨੇ, ਕੁਛ ਸੈੱਲ ਉਹਨਾਂ 'ਚੋਂ ਲਾਰਜਰ ਨੇ, ਵੱਡੇ ਨੇ ਬਾਕੀਆਂ ਨਾਲੋਂ। ਉਹ ਸੈੱਲ ਸਭ ਤੋਂ ਪਹਿਲਾਂ ਕੀ ਕਰਦੇ ਨੇ? ਮਾਈਟੋਸਿਸ, ਡਿਵਾਈਡ ਕਰਦੇ ਨੇ। प्रोड्यूसिस बहुत सारे पैदा करते हैं कि एग मदर सैल और ऊगोनिया, तो ऊगोनिया तो अगे प्रोसैस चलना है। और याद रखियो बच्चे, जदों फीमेल बेबी गर्ल अपनी मदर की वोम के अंदर डेवलप कर रही है, वो अंदर जिन्ने ऊगोनिया बन गए आफ्टर बर्थ कोई भी ऊगोनिया नवा नहीं बनना, सगों वो ਡੀਜਨਰੇਟ ਜ਼ਰੂਰ, ਟੁੱਟਣਗੇ ਜ਼ਰੂਰ ਪਰ ਨਵੇਂ ਨਹੀਂ ਬਣਨਗੇ। ਚਲੋ ਆਪਾਂ ਇੱਕ ਵਾਰੀ ਦੁਬਾਰਾ ਤੋਂ ਤਿੰਨੋਂ ਫੇਜ਼ਸ ਨੂੰ ਫਲੋ ਚਾਰਟ ਦੀ ਫਾਰਮ 'ਚ ਕਰ ਲੈਂਦੇ ਹਾਂ। ਮਲਟੀਪਲੀਕੇਸ਼ਨ ਫੇਜ਼, ਗਰੋਥ ਫੇਜ਼ ਤੇ ਮੈਚੂਰੇਸ਼ਨ ਫੇਜ਼। ਓਕੇ, ਸੈਲਸ ਆਫ ਜਰਮੀਨਲ ਐਪੀਥੀਲੀਅਮ, ਕਿਹਦੀ ਜਰਮੀਨਲ ਐਪੀਥੀਲੀਅਮ ਹੈ ਇਹ? ਓਵਰੀ ਦੀ, ਰਾਈਟ। ਸੈਲਸ ਆਫ ਜਰਮੀਨਲ ਐਪੀਥੀਲੀਅਮ ਕੀ ਹੋਈ ਉਹਨਾਂ ਦੀ? ਮਾਈਟੋਸਿਸ। ਮਾਈਟੋਸਿਸ ਹੋਣ ਤੋਂ ਬਾਅਦ ਕਿੰਨੇ ਸਾਰੇ ਕੀ ਬਣ ਗਏ? ਐਗ ਮਦਰ ਸੈਲ ਔਰ ਊਗੋਨੀਆ। ਉਹਦੀ ਫਰਦਰ ਮਾਈਟੋਸਿਸ ਹੋਈ, ਕੀ ਬਣ ਗਏ? ਪ੍ਰਾਇਮਰੀ ਓਸਾਈਟ। ਇੱਥੋਂ ਤੱਕ ਤਾਂ ਸੀਗਾ ਮਲਟੀਪਲੀਕੇਸ਼ਨ, ਕਿਉਂਕਿ ਮਲਟੀਪਲੀਕੇਸ਼ਨ ਚੱਲ ਰਹੀ ਹੈ ਨਾ, ਮਲਟੀਪਲੀਕੇਸ਼ਨ ਫੇਜ਼। ਪ੍ਰਾਇਮਰੀ ਓਸਾਈਟ ਆਰਸ ਦੇ ਜਿਹੜੇ ਕਹਿ ਲਓ ਓਸਾਈਟਸ ਨੇ, ਦੇ ਆਰ ਸਰਾਊਂਡਡ ਬਾਈ ਗ੍ਰੈਨੂਲੋਜ਼ਾ ਸੈੱਲ। ਅਸੀਂ ਲਾਸਟ 'ਚ ਪੜ੍ਹ ਚੁੱਕੇ ਹਾਂ ਜਦੋਂ ਅਸੀਂ ਫੀਮੇਲ ਰਿਪਰੋਡਕਟਿਵ ਸਿਸਟਮ ਪੜ੍ਹਿਆ ਸੀ। ਦੇ ਆਰ ਸਰਾਊਂਡਡ ਬਾਈ ਗ੍ਰੈਨੂਲੋਜ਼ਾ ਸੈੱਲ ਐਂਡ ਦੇ ਫਾਰਮ ਪ੍ਰਾਇਮਰੀ ਫੋਲੀਕਲਸ, ਰਾਈਟ। ਇੱਥੋਂ ਆ ਜਿਹੜਾ ਪ੍ਰਾਇਮਰੀ ਓਸਾਈਟ ਦੀ ਡਿਵੈਲਪਮੈਂਟ ਹੈ, ਇਹਦੇ ਅਰਾਊਂਡ ਗ੍ਰੈਨੂਲੋਜ਼ਾ ਸੈੱਲ ਇਕੱਠੇ ਹੋ ਜਾਂਦੇ ਹੈ, ਪ੍ਰਾਇਮਰੀ ਫੋਲੀਕਲ ਬਣ ਜਾਂਦਾ, ਇਹਨੂੰ ਕਹਿੰਦੇ ਗਰੋਥ ਫੇਜ਼। ਉਸ ਤੋਂ ਬਾਅਦ ਕੀ ਆਣੀ? ਮੈਚੂਰੇਸ਼ਨ ਫੇਜ਼, ਰਾਈਟ। ਪ੍ਰਾਇਮਰੀ ਜਿਹੜੇ ਫੋਲੀਕਲ ਬਣੇ ਨੇ ਜਿਹਦੇ ਅੰਦਰ ਪ੍ਰਾਇਮਰੀ ਓਸਾਈਟ ਹੈ, ਇਹ ਪ੍ਰਾਇਮਰੀ ਓਸਾਈਟ ਹੀ ਐਗ ਬਣਨਾ, ਠੀਕ ਹੈ। ਇਹ ਬਾਹਰ ਕੀ ਹੁੰਦੇ ਨੇ? ਫੋਲੀਕਲਸ। ਫੋਲੀਕਲ ਦੀ ਹੁੰਦੀ ਹੈ ਫਸਟ ਮੈਚੂਰੇਸ਼ਨ ਡਿਵੀਜ਼ਨ, ਰਾਈਟ। ਫਸਟ ਮੈਚੂਰੇਸ਼ਨ ਡਿਵੀਜ਼ਨ ਹੋਣ 'ਤੇ ਪ੍ਰਾਇਮਰੀ ਫੋਲੀਕਲ ਦੋ ਤਰ੍ਹਾਂ ਦੇ ਸੈੱਲ ਬਣਾਉਗੀ, ਇੱਕ ਲਾਰਜਰ, ਇੱਕ ਸਮੋਲਰ। ਅਨਈਕੁਅਲ ਡਿਵੀਜ਼ਨ ਹੈਗੀ ਹੈ। ਲਾਰਜਰ ਸੈਲਸ ਇਜ਼ ਕਾਲਡ ਐਜ਼ ਸੈਕੰਡਰੀ ਓਸਾਈਟ ਐਂਡ ਸਮੋਲਰ ਇਜ਼ ਕਾਲਡ ਐਜ਼ ਫਸਟ ਪੋਲਰ ਬੋਡੀ। ਸਮਾਲਰ वन इज़ कॉल्ड एज फस्ट पोलर बॉडी। सो दो सैल बन गए स्टूडेंट्स, लार्ज वाला सैकेंडरी यूसाइट तो स्मॉल वाला फस्ट पोलर बॉडी, ठीक है जी। सो ये तो हो गई फस्ट मैचूरेशन डिवीजन। दो मैचूरेशन डिवीजन होनिया सी, स्पर्मैटोजेनेसिस भी यही पढ़िया। सैकेंड मैचूरेशन डिवीजन जो यदी होएगी सैकेंडरी यूसाइट की, की बनूगा? एक लार्ज ऊटिड ते दो होर एक होर पोलर बॉडी। एक पोलर बॉडी इत्थे बन गई फस्ट मैचूरेशन डिवीजन तो बाद, एक होर बन गई, ठीक है जी। लार्ज ऊटिड तो एक जिहड़ा कि लेटर ऑन फंक्शनल ओवम या एग बनाऊगा, तो एक होर पोलर बॉडी। ओके, जी पहली पोलर बॉडी बनी सी ओहदी भी डिवीजन होनी, उस तो दो होर पोलर बॉडीज बननियां। सो एट द एंड आपां की देखिया? एक ते दो, 2 + 1 3 पोलर बॉडीज आर फॉर्मड एंड 1 ऊटिड तो की बन जाना ओवम। एट द एंड असी की देखिए? एक ओवम बन गया तो 3 सैकेंड या तुसी कह लो 3 जड़ियाँ होर पोलर बॉडीज बन गई, ठीक है जी। सो असी की कह सकते हैं? एक ऊगोनियम तो एक एग तो 3 पोलर बॉडीज बनदियां ने। एक ऊगोनियम तो एक ओवम तो 3 पोलर बॉडीज बनदियां ने, ठीक है जी। एक गल स्टूडेंट्स इत्थे बहुत इंपॉर्टेंट है तो सानू याद रखने वाली है। ओवरी एग पैदा करती है, असीं हमेशा तो कहने आ रहे, राइट। बट ओवरी दे कित्थों एग पैदा होंदा है? ਅਸੀਂ ਲਾਸਟ ਵੀਡੀਓ 'ਚ ਪੜ੍ਹਿਆ ਸੀ ਗ੍ਰਾਫੀਨ ਫੋਲੀਕਲਸ, ਜਿਹੜੇ ਮੈਚਿਓਰ ਫੋਲੀਕਲ ਹੈ। ਪ੍ਰਾਇਮਰੀ ਫੋਲੀਕਲ, ਸੈਕੰਡਰੀ ਫੋਲੀਕਲ, ਟਰਸ਼ਰੀ ਫੋਲੀਕਲ, ਗ੍ਰਾਫੀਨ ਫੋਲੀਕਲਸ। ਗ੍ਰਾਫੀਨ ਫੋਲੀਕਲਸ ਜਿਨ੍ਹਾਂ ਦੇ ਵਿੱਚ ਓਸਾਈਟ ਡਿਵੈਲਪ ਕਰ ਰਿਹਾ ਹੈ, ਉਹ ਉਹਨਾਂ ਦੀ ਵਾਲ 'ਚੋਂ ਬਾਹਰ ਨਿਕਲਦਾ ਹੈ। ਜਦੋਂ ਗ੍ਰਾਫੀਨ ਫੋਲੀਕਲਸ ਓਸਾਈਟ ਛੱਡਦੇ ਨੇ, ਰਿਲੀਜ਼ ਕਰਦੇ ਨੇ, ਉਹ ਸੈਕੰਡਰੀ ਓਸਾਈਟ ਰਿਲੀਜ਼ ਕਰਦੇ, ਉਸ ਪ੍ਰੋਸੈਸ ਨੂੰ ਓਵੂਲੇਸ਼ਨ ਕਹਿੰਦੇ। ਹਜੇ ਉਹ ਐਗ ਜਾਂ ਓਵਮ ਕੰਪਲੀਟਲੀ ਨਹੀਂ ਬਣਿਆ, ਉਹ ਸੈਕੰਡਰੀ ਓਸਾਈਟ ਵਾਲੀ ਸਟੇਜ ਵਿੱਚ ਹੀ ਬਾਹਰ ਨਿਕਲ ਗਿਆ।
ਲੇਟਰ ਔਨ ਜਦੋਂ ਦੇਖੋ ਓਵਰੀ ਚੋਂ ਬਣ ਗਿਆ, ਓਵਰੀ ਚੋਂ ਐਗ ਨੂੰ ਕਿੰਨੇ ਇਕੱਠਾ ਕਰ ਲਿਆ, ਕਿੰਨੇ ਲੈ ਲਿਆ, ਆਈ ਮੀਨ ਓਵੀਡਕਟ ਫੈਲੋਪੀਅਨ ਟਿਊਬ ਨੇ। ਫੈਲੋਪੀਅਨ ਟਿਊਬ ਦੇ ਵਿੱਚ ਜਾ ਕੇ ਜਦੋਂ ਉੱਥੇ ਸਪਰਮ ਆਊਗਾ ਤੇ ਐਗ ਨੂੰ ਫਰਟੀਲਾਈਜੇਸ਼ਨ ਹੋਏਗੀ ਉੱਥੇ, ਤਾਂ ਜਦ ਸਪਰਮ ਦੇ ਆਉਣ 'ਤੇ ਜਿਹੜਾ ਸਕੈਂਡਰੀ ਓਸਾਈਟ ਹੈ ਉਹਦੀ ਸੈਕਿੰਡ ਮੈਚੂਰੇਸ਼ਨ ਡਿਵੀਜ਼ਨ ਕੰਪਲੀਟ ਹੁੰਦੀ ਹੈ ਤੇ ਫਿਰ ਕੀ ਬਣਦਾ, ਐਗ। ਇਹਦਾ ਮਤਲਬ ਓਵਮ ਜਾਂ ਐਗ ਜਿਹੜਾ ਹੈ ਉਹ ਫਰਟੀਲਾਈਜੇਸ਼ਨ ਸਪਰਮ ਦੇ ਆਉਣ ਤੋਂ ਜਾਂ ਫਰਟੀਲਾਈਜੇਸ਼ਨ ਹੋਣ ਤੋਂ ਬਾਅਦ ਓਵਮ ਜਾਂ ਐਗ ਆਪਣੀ ਕੰਪਲੀਟ ਡਿਵੈਲਪਮੈਂਟ ਕਰਦਾ। ਉਸ ਤੋਂ ਪਹਿਲਾਂ ਫਰਟੀਲਾਈਜੇਸ਼ਨ ਹੋਣ ਤੋਂ ਪਹਿਲਾਂ ਜਾਂ ਫੋਲੀਕਲ ਦੇ ਵਿੱਚੋਂ ਜਾਂ ਓਵਰੀ ਚੋਂ ਕੀ ਨਿਕਲਿਆ, ਸਕੈਂਡਰੀ ਓਸਾਈਟ। ਇਹ ਗੱਲ ਯਾਦ ਰੱਖਣ ਵਾਲੀ ਹੈ। ਸੋ ਇੱਥੇ ਸਟੂਡੈਂਟ ਸਾਡਾ ਟੌਪਿਕ ਫਿਨਿਸ਼ ਹੁੰਦਾ ਓਜੈਨੇਸਿਸ, ਔਰ ਜਨਰਲੀ ਅਸੀਂ ਕਹਿੰਦੇ ਹਾਂ ਗੈਮੀਟੋਜੈਨੇਸਿਸ, ਰਾਈਟ।